ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਅਤੇ ਮਹਿਲਾ ਅਤੇ ਬਾਲ ਵਿਕਾਸ ਮੰਤਰੀ ਵੱਲੋਂ 3 ਤੋਂ 6 ਸਾਲ ਦੇ ਬੱਚਿਆਂ ਨੂੰ ਆਂਗਨਵਾੜੀ ਸੈਂਟਰਾਂ 'ਚ ਸਿੱਖਿਆ ਮੁਹੱਈਆ ਕਰਵਾਉਣ ਦੇ ਸੰਬੰਧੀ ਜਾਰੀ ਨੋਟੀਫਿਕੇਸ਼ਨ ਨੂੰ ਲਾਗੂ ਨਾ ਕਰਨ ਅਤੇ ਇਹਨਾਂ ਬੱਚਿਆਂ ਦਾ ਦਾਖਿਲਾ ਸਕੂਲ 'ਚ ਕਰਨ 'ਚ ਗੁੱਸਾਏ ਜ਼ਿਲ੍ਹਾ ਸੰਗਰੂਰ ਦੀ ਆਂਗਨਵਾੜੀ ਵਰਕਰਾਂ ਦੀ ਸੰਗਰੂਰ ਪੁਲਿਸ ਦੇ ਨਾਲ ਧੱਕਾਮੁੱਕੀ ਹੋ ਗਈ ਜਦ ਉਹ ਆਪਣੀ ਮੰਗਾਂ ਮਨਵਾਉਣ ਦੇ ਲਈ ਜ਼ਿਲ੍ਹਾ ਸੰਗਰੂਰ ਦੀ ਐਲੀਮੈਂਟਰੀ ਦੀ ਸਿੱਖਿਆ ਅਧਿਕਾਰੀ ਦੇ ਦਫ਼ਤਰ ਦਾ ਘੇਰਾਵ ਕਰਨ ਪਹੁੰਚੇ ਸਨ। ਜਦੋਂ ਗੱਲ ਤੁਸੀਂ ਠੀਕ ਕਹਿ ਰਹੇ ਹੋ, ਜਦੋਂ ਕੈਪਟਨ ਸਰਕਾਰ ਆਪਦੀ ਸੱਤਾ ਦੇ ਵਿੱਚ ਆਈ ਸੀ ਉਸ ਟਾਈਮ 'ਤੇ ਘਰ ਦੇ ਘਰ ਘਰ ਵਿੱਚ ਰੁਜ਼ਗਾਰ ਦੇਣ ਦਾ ਇਹਨੇ ਵਾਅਦਾ ਕੀਤਾ ਸੀ ਅਤੇ ਕਿਸਾਨਾਂ ਦੇ ਕਰਜ਼ੇ ਮਾਫ਼ ਕਰਨ ਦੀ ਗੱਲ ਕੀਤੀ ਸੀ ਅਤੇ ਲਗਾਤਾਰ ਨਾ ਤਾਂ ਇਹਨਾਂ ਤੋਂ ਕਿਸਾਨਾਂ ਵਾਲਾ ਵਾਅਦਾ ਪੂਰਾ ਹੋਇਆ, ਜਿਹੜੇ ਮੇਨ 2 ਵਾਅਦੇ ਸੀ, ਅਤੇ ਦੂਜੀ ਗੱਲ ਹੈਗੀ ਸੀ ਸਮਾਰਟਫੋਨਾਂ ਦੀ, ਇਹ ਸਾਰੇ ਵਾਅਦੇ ਤਾਂ ਪਿੱਛੇ ਰਹਿ ਗਏ। ਜਿਹੜਾ ਰੁਜ਼ਗਾਰ ਮਿਲਿਆ ਹੋਇਆ ਉਹੀ ਰੁਜ਼ਗਾਰ ਆ ਜਿਹੜਾ ਲਗਾਤਾਰ ਖੋਣ ਦੀਆਂ ਕੋਝੀਆਂ ਚੱਲ ਰਹੀਆਂ ਜਿਹੜੀਆਂ ਕੈਪਟਨ ਸਰਕਾਰ ਦੀਆਂ। ਜੇ ਹਰ ਵਾਰ ਜਦੋਂ ਕੋਈ ਮਾਣ ਭੱਤੇ ਦੀ ਗੱਲ ਕਰਦੇ ਆ, ਗ੍ਰੇਡਾਂ ਦੀ ਮੰਗ ਕਰਦੇ ਆ ਤਾਂ ਖਜ਼ਾਨਾ ਖਾਲੀ ਹੋਣ ਦਾ ਦਾਅਵਾ ਕਰਦਾ, ਜਦਕਿ ਸੱਤਾ ਦੇ ਵਿੱਚ ਆਏ ਸੀ ਉਸ ਟਾਈਮ 'ਤੇ ਇਹਨਾਂ ਦੇ ਆਪ ਸਾਡੀ ਮੈਡਮ ਭੱਠਲ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਆਪ ਕਿਹਾ ਸੀ ਸਾਨੂੰ ਪਤਾ ਕਿ ਰੁਜ਼ਗਾਰ ਕਿੱਥੋਂ ਪੈਦਾ ਕਰਨਾ, ਕਿੱਥੋਂ ਅਸੀਂ ਲੈ ਕੇ ਆਉਣਾ, ਅਸੀਂ ਸੈਂਟਰ ਦੀਆਂ ਇਹ ਸਕੀਮਾਂ ਲੈ ਕੇ ਆ ਰਹੇ ਹਾਂ, ਇਹ ਸਕੀਮਾਂ ਲੈ ਕੇ ਆ ਰਹੇ ਹਾਂ, ਪਰ ਸਰਕਾਰ ਆਉਣ 'ਤੇ ਸਾਰੇ ਜਿਹੜੇ ਦਾਅਵੇ ਨੇ ਉਹ ਖੋਖਲੇ ਸਾਬਤ ਹੋਏ। ਸੰਗਰੂਰ ਤੋਂ ਟੋਨੀ ਸ਼ਰਮਾ ਦੀ ਰਿਪੋਰਟ, ਚੈਨਲ 2।